हेलो जी, सत श्री अकाल सारे नू फ्रेंड्स। किवें तो सारे तो उम्मीद करते हैं सारे वधिया होंगे। तो तुहाडा बहुत बहुत वेलकम है मेरे यूट्यूब चैनल दे। ते आज दा ब्लॉग है जिहड़ा ये मैं स्टार्ट करिया, जिहड़ा अज असी आए हुए सी बाजार। तो जिवें लॉकडाउन साढ़े थोड़ा टाइम ही होया खुल्लिया नू, ते अज असी डॉक्टर कोले आए सीगे। ते इत्थे जिहड़ा होस्पिटल है ये वही होस्पिटल है जिथे खुशमीत दा बर्थ होया सीगा। तो इत्थे जिहड़ा डॉक्टर हुण उठ चुकी सी ते असी थोड़ा लेट हो गए। तो मैं इत्थे वेट कर रही सीगी, तो क्योंकि जिहड़ा टाइम पीरियड है भी वह थोड़ा ही हुंदा, डॉक्टर ज़्यादा टाइम तक नहीं बैठते हैगे। तो बाजार वगैरह भी जल्दी जिहड़े बंद हो जाते हैं, साढ़े सुबह 7 तो 4 बजे तक ही खुलते हैं। तो होर कुछ असी करना सी, मेन काम साडा भी दवाई का ही सीगा। तो ये मेरे कुछ रिपोर्ट्स वगैरह सी वो मैं दिखाउणी सी। तो होर फ्रेंड्स, असी मैं थोड़ी जी शॉपिंग करी वो तुहाडे नाल शेयर करूँगी, नाले कुछ गल्लां बातें करूँगी। इस होस्पिटल जाके फ्रेंड्स जिहड़ी भी याद की ताज़ा हो जाती जो खुशमीत का जन्म होया सीगा। तो 3 नंबर रूम में असी सीगे, मतलब तो इतने भी हुण 2-3 डिलीवरी हुई सी, तो न्यूबॉर्न बेबी भी रो रहे सीगे। हैलो जी, सत श्री अकाल सारे नू फ्रेंड्स, किवें तो सारे। तो मैं हाँ हरमीत, उम्मीद करते हैं सारे वधिया होंगे। तो असी आ गए सीगे बाजार तो, तो खुशमीत सौ चुकिया गा, तो बस नींद तो मैनू भी आ रही थी, बट टाइम जरा काफ़ी हो गया, 6 बजे का टाइम हो चुकिया। आ तो गए से असं 5 बजे दिन, तो उत्थे मैं कोई वीडियो वगैरह बनाई नहीं हैगी क्योंकि काफ़ी टाइम बाद जी मैं स्टार्ट कर रही हूँ भी, तो भी अपन वीडियो बनानी चाहिए है। मैं क्या काफ़ी फ्रेंड्स के कमेंट आ रहे थे, मैं क्या चलो बनाया करेंगे जिम्मे भी बनूंगी। तो बस मैं थोड़ी दवाई लेनी सी, तो गर्मी करके जिमें बाजार साढ़े हूँ भी लॉकडाउन सुबह 9 तो 4 बजे तक ही जोड़ी मार्केट आ खुलती हैगी, जरूरी समान वाले 7 बजे तक होंगी है। तो फिर त करके गए असी लेट एक, तो फिर कुछ ज़्यादा कुछ लिया नहीं गया, गर्मी ज़्यादा सी, डॉक्टर खोले जाना सीगा, तो बस उत्थे टाइम लग गया। फिर कुछ ज़्यादा तो नहीं खरीदया है, तो बस मैं आपके 2 सूट लैके आई हाँ, क्योंकि काफ़ी टाइम हो गया मैं कोई सूट बनाया ही नहीं हैगा, क्योंकि लॉकडाउन लग गया सीगा तो टाइम नहीं लग्या सीगा बनाउन दा। तो घर ही सी, आई सोच रहे चलो जिहड़े हैगे उ पा के भी टाइम कढ लैंदे आ, बाहर अंदर तो जाना ही है नहीं सीगा। तो फिर हुण थोड़ा लॉकडाउन जिवें खुल्लिया हैगा, 10 जून तो ही लॉक जिहड़ी शॉप्स वगैरह कपड़िया दी खुली हैगी, तो पहला बंद ही सी 2 महीने। तो जिवें पंजाब च तां वी खुल्लिया होया सीगा, शॉप्स वगैरह खुल्लिया सी, कोई इन्ना ज़्यादा लॉकडाउन है नहीं सीगा। तो मैं सुन दिखाउणी आ सूट दिखा दिंदी हाँ, मैं कहा चलो लैके आई हाँ, तो स्टिच कराउणी मैं हजे नहीं दिते गए। तो मेरा बहुत टाइम तो जिहड़ा ब्लैक कलर का सूट बनाउण नूं जी करदा सीगा, तां करके मैं पहला, वैसे तो गर्मी है भी जदों आपां पाउणे आ उदों मतलब लाइट जे कलर ही आपां नूं वधिया लगदे आ, पर मेरा मन सी मैं सोच के गई सी भी एक काले रंग का सूट तो बनाउणा ही हैगा, तो तां करके मैं भी लैके आई हाँ, तो मैं तुहाडे नाल शेयर करदी हाँ। तो होर इस ब्लॉग विच होर तो कुछ पता नहीं होगा कि नहीं, बस असी घर आए हैं तो उहदे नाल दी नाल नेरी आ गई हैगी, तो बाहर मौसम जिहड़ा वधिया होया पिआ। तो मैं काफ़ी टाइम तो वीडियो नहीं बना रही सी, जिहड़ा मेरा स्टैंड आ वह भी टुट चुकिआ है, तो खुशमीत दी मैं क्लास लाउंदी हुंदी सीगी इहदे नाल, तो उहदा आ वाला पार्ट टुट चुकिआ, तो इहते भी रेता लग्गिआ होयागा। तो चलो देखते हैं भी आई लोट आउंदा कि कोई होर नवा बनाउणा मंगवाउणा पैणा गा, तो वैसे टुटना तो नहीं चाहीदा सी पर की कर सकदे आ। फ्रेंड्स जिहड़े मैं भी 2 सूट लए हैगे कॉटन दे ही हैगे, तो ये डेली वेयर वास्ते मैं नहीं लए हैगे हैगे, जिवें मैं दस रही हूँ ब्लैक कलर का सूट लिया गया मैं, इधर दुपट्टा मैंने बहुत ज़्यादा प्यारा लग्या भी तां करके मैं लै लिया गा। तो प्लेन ही सूट हैगा, ये सूट उपर कुछ नहीं हैगा गा, सिर्फ नीचे जिहड़ा भी बॉर्डर दिता होया गा, ये आ वाला बॉर्डर तो नैक ते दिता होया गा, आ वाला बॉर्डर तो नैक ते दिता होया, जिमें आए पट्टी आ जूगी भी वह, तो आह वाला भी घेरे से दिता हुआ बॉर्डर, ये तो प्लेन सूट ही है, तो यदा दुपट्टा वधिया दु
ਮਤਲਬ ਕਾਟਨ ਕਾਟਨ 'ਚ ਵੀ ਨਹੀਂ ਹੈਗੇ ਦੁਪੱਟੇ ਇਹ ਤਾਂ ਕੋਈ ਸਪੂਨ ਮਤਲਬ ਵਧੀਆ ਕੁਆਲਿਟੀ 'ਚ ਲੱਗੇ ਮੈਨੂੰ ਦੁਪੱਟੇ ਵੀ ਆਪਾਂ ਲੈ ਸਕਦੇ ਹਾਂ ਅਤੇ ਦੁਪੱਟਾ ਜਿਵੇਂ ਜੇ ਸੂਟ ਖਰਾਬ ਹੋ ਗਿਆ ਫਿਰ ਮੈਂ ਕੁਛ ਬਣਾਉਣਾ ਹੋਇਆ ਉਦੋਂ ਵੀ ਮੇਰਾ ਕੰਮ ਆ ਜੂਗਾ ਅਤੇ ਆ ਦੇਖੋ ਦੁਪੱਟਾ ਹੈਗਾ ਫਲੋਵਰ ਬਣੇ ਹੋਏ ਆ ਅਤੇ ਉੱਪਰ ਜਿਹੜਾ ਵੀ ਆ ਵਰਕ ਜਿਹਾ ਵੀ ਕਰਿਆ ਹੋਇਆ ਗਾ ਅਤੇ ਮੈਂ ਤਾਂ ਹੁਣ ਮੈਂ ਕਹਿ ਸਕਦੇ ਖੁਸ਼ਮੀਤ ਦੇ ਬਰਥਡੇ ਤੋਂ ਬਾਅਦ ਮੈਂ ਕੋਈ ਸ਼ੋਪਿੰਗ ਕਰੀ ਨਹੀਂ ਸੂਟ ਵਗੈਰਾ ਬਣਾਏ ਨਹੀਂ ਹੈਗੇ ਅਤੇ ਪਤਾ ਵੀ ਨਹੀਂ ਕਿਉਂਕਿ ਮੈਨੂੰ ਇੰਨਾ ਕੱਪੜਿਆਂ ਦਾ ਜ਼ਿਆਦਾ ਪਤਾ ਵੀ ਨਹੀਂ ਹੈਗਾ ਵੀ ਕਿਹੜਾ ਚੱਲ ਰਿਹਾ ਕਿਹੜਾ ਨਹੀਂ ਚੱਲ ਰਿਹਾ ਜਿਵੇਂ ਜੋਰਜੱਟ ਤਾਂ ਹੁਣ ਸਾਰਿਆਂ ਨੇ ਸਮਾਨ ਸਮਾ ਕੇ ਵੀ ਫੇਲ ਹੀ ਕਰ ਰੱਖੇ ਪਰ ਮੈਂ ਨਹੀਂ ਬਣਾਏ ਹੈਗੇ ਕੱਪੜੇ ਕਾਫੀ ਟਾਈਮ ਹੋ ਗਿਆ ਅਤੇ ਹੁਣ ਜਾ ਕੇ ਮੈਂ ਬਣਾਏ ਆ ਅਤੇ ਗ੍ਰੇ ਅਤੇ ਬਲੈਕ ਕਲਰ ਜਾਂ ਮਤਲਬ ਬਲੈਕ ਹੀ ਹੈ ਵੈਸੇ ਤਾਂ ਇਹ ਪੂਰਾ ਡਾਰਕ ਬਲੈਕ ਨਹੀਂ ਹੈਗਾ ਇਹ ਦੁਪੱਟਾ ਬਹੁਤ ਪਿਆਰਾ ਤਾਂ ਕਰਕੇ ਲਿਆ ਮੈਂ ਬਸ ਮੇਰਾ ਮਨ ਜਿਹਾ ਸੀ ਵੀ ਆਏ ਸੂਟ ਹੋਣਾ ਚਾਹੀਦਾ ਹੈਗਾ ਅਤੇ ਇੱਕ ਤਾਂ ਆਹ ਵਾਲਾ ਹੈਗਾ ਇੱਕ ਫਰੈਂਸ ਜਿਹੜਾ ਯੈਲੋ ਕਲਰ 'ਚ ਸੂਟ ਹੈਗਾ ਅਤੇ ਕਿਉਂਕਿ ਗਰਮੀਆਂ 'ਚ ਆਪਾਂ ਨੂੰ ਇਹ ਹੀ ਕਲਰ ਜਿਹੜੇ ਵਧੀਆ ਲੱਗਦੇ ਹੈਗੇ ਅਤੇ ਇਹ ਇਹਦਾ ਦੁਪੱਟਾ ਹੈਗਾ ਚਲੋ ਪਹਿਲਾਂ ਮੈਂ ਤੁਹਾਨੂੰ ਸ਼ਰਟ ਦਿਖਾ ਦਿੰਦੀ ਹਾਂ ਕੋਟਨ ਹੈਗੀ ਬਹੁਤ ਹੀ ਜ਼ਿਆਦਾ ਸੋਫਟ ਕੋਟਨ ਹੈਗੀ ਅਤੇ ਮਹਿੰਗਾਈ ਬਹੁਤ ਜ਼ਿਆਦਾ ਹੋ ਚੁੱਕੀ ਹੈ ਅਤੇ ਪੈਸੇ ਆਪਣੇ ਜ਼ਿਆਦਾ ਲੱਗ ਜਾਂਦੇ ਆ ਬਟ ਉਵੇਂ ਆਪਾਂ ਨੂੰ ਸੂਟ ਨਹੀਂ ਮਿਲਦੇ ਹੈਗੇ ਅਤੇ 2000 'ਚ ਤਾਂ ਸਮਝ ਲਓ ਕੁਛ ਆਉਂਦਾ ਹੀ ਨਹੀਂ ਗਾ ਅਤੇ ਇਹ ਜਿਹੜਾ ਇਹਦੇ ਨੈਕ 'ਤੇ ਬਣਿਆ ਹੋਇਆ ਹੈਗਾ ਅਤੇ ਪੂਰੇ ਸ਼ਰਟ 'ਤੇ ਵੀ ਪ੍ਰਿੰਟ ਹੈਗਾ ਅਤੇ ਇਹਦਾ ਬਾਰਡਰ ਵੀ ਦਿੱਤਾ ਹੋਇਆ ਹੈਗਾ ਐਂ ਬਾਰਡਰ ਦਿੱਤਾ ਹੋਇਆ ਅਤੇ ਬਾਜੂ ਹੈ ਅਤੇ ਪਲੇਨ ਇਹਦੀ ਬੋਟਮ ਹੈ ਯੈਲੋ ਕਲਰ 'ਚ ਆ ਜਾਂਦਾ ਜ਼ਿਆਦਾ ਡਾਰਕ ਯੈਲੋ ਨਹੀਂ ਹੈਗਾ ਲਾਈਟ ਜਾਂ ਜਿਹੜਾ ਆਪਾਂ ਸਮਰ 'ਚ ਪਾ ਸਕਦੇ ਹਾਂ ਉਹ ਵਾਲਾ ਯੈਲੋ ਹੈਗਾ ਅਤੇ ਇਹਦਾ ਦੁਪੱਟਾ ਵੀ ਬਹੁਤ ਹੀ ਸੋਫਟ ਹੈਗਾ ਕੋਟਨ ਨਹੀਂ ਹੈ ਇੱਕ ਤਾਂ ਜਿਵੇਂ ਕੋਟਨ ਵਾਲੇ ਦੁਪੱਟੇ ਹੁੰਦੇ ਆ ਉਹ ਵਾਲਾ ਨਹੀਂ ਹੈ ਅਤੇ ਵਧੀਆ ਹੈਗਾ ਇਹਦਾ ਵੀ ਦੁਪੱਟਾ ਮੈਨੂੰ ਬਹੁਤ ਪਿਆਰਾ ਲੱਗਿਆ ਅਤੇ ਬਸ ਇਹਦੇ ਚਾਰੇ ਸਾਈਡ 'ਤੇ ਲਟਕਣ ਦਿੱਤੇ ਹੋਏ ਹੈਗੇ ਸਾਡੇ ਕੋਲ ਟਾਈਮ ਵੀ ਥੋੜ੍ਹਾ ਸੀ ਅਤੇ ਜ਼ਿਆਦਾ ਅਸੀਂ ਚੂਜ਼ ਨਹੀਂ ਕਰਿਆ ਬਸ ਥੋੜ੍ਹੀ ਜਿਹੀ ਵਰਾਇਟੀ ਦੇਖੀ ਅਤੇ ਉਹਦੇ 'ਚੋਂ ਮੈਂ ਲੈ ਲਏ ਅਤੇ ਇਹ ਫਰੈਂਡਸ 2 ਸੂਟ ਸੀਗੇ ਮੇਰੇ ਅਤੇ ਇੱਕ ਹੋਰ ਹੈਗਾ ਮੇਰੇ ਕੋਲ ਮੈਂ ਕਿਹਾ ਚਲੋ ਉਹ ਵੀ ਸ਼ੇਅਰ ਕਰ ਸਕਦੀ ਹਾਂ ਕਰ ਦਿੰਦੀ ਹੈਗੀ ਅਤੇ ਇਹ ਮਤਲਬ ਕੋਟਨ ਦਾ ਹੀ ਹੈ ਜਿਵੇਂ ਆਹ ਦੁਪੱਟਾ ਹੈ ਸੂਟ ਦਾ ਇਹ ਵੀ ਪਹਿਲਾਂ ਮੈਂ ਤੁਹਾਨੂੰ ਸ਼ਰਟ ਹੀ ਦਿਖਾਉਣੀ ਆ ਅਤੇ ਇਹ ਪ੍ਰਿੰਟਿਡ ਸੂਟ ਹੈਗੇ ਵਰਕ ਵਗੈਰਾ ਵਾਲੇ ਹੈ ਨਹੀਂ ਗੇ ਅਤੇ ਬਹੁਤ ਵਧੀਆ ਕੋਟਨ ਦੀਆਂ ਗਰਮੀਆਂ 'ਚ ਬਹੁਤ ਸਹੀ ਰਹਿੰਦੇ ਹੈਗੇ ਜਿਵੇਂ ਆਹ ਨੈਕ ਬਣਿਆ ਹੋਇਆ ਇਹ ਮੇਰੀ ਮੰਮਾ ਮਤਲਬ ਮੇਰੇ ਪੇਕੇ ਘਰ ਵਾਲੀ ਮੰਮੀ ਨੇ ਮੈਨੂੰ ਦਿੱਤਾ ਸੀਗਾ ਜਦੋਂ ਕਿਉਂਕਿ ਲੋਕਡਾਊਨ ਸੀਗੇ ਅਤੇ ਸ਼ੋਪਸ ਵਗੈਰਾ ਨਹੀਂ ਖੁੱਲ੍ਹੀ ਸੀ ਤਾਂ ਉਹ ਕਹਿੰਦੀ ਚੱਲ ਮੇਰੇ ਵਾਸਤੇ ਲੈ ਕੇ ਪਹਿਲਾਂ ਰੱਖਿਆ ਸੀ ਬਟ ਮੈਨੂੰ ਉਦੋਂ ਪਸੰਦ ਨਹੀਂ ਸੀਗਾ ਇਹ ਕਹਿੰਦੇ ਵੀ ਆਹ ਲੈ ਜਾ ਪਿਆ ਹੈਗਾ ਅਤੇ ਜੇ ਤੂੰ ਸਮਾਉਣਾ ਤਾਂ ਬਟ ਉਹ ਮੈਂ ਸਟਿੱਚ ਕਰਵਾਇਆ ਨਹੀਂ ਗਾ ਕਿਉਂਕਿ ਟੇਲਰ ਵਗੈਰਾ ਵੀ ਬੰਦ ਹੀ ਸੀਗਾ ਸਭ ਸਾਰਾ ਕੰਮ ਵੀ ਬੰਦ ਹੀ ਸੀ ਅਤੇ ਆਹ ਬੋਰਡਰ ਹੈ ਅਤੇ ਇਹ ਸੂਟ ਵੀ ਕਾਫੀ ਵਧੀਆ ਅਤੇ ਨਾਲ ਇਹਦੇ ਪਲੇਨ ਬੋਟਮ ਹੈ ਮੂੰਗੀ ਰੰਗ ਕਹਿ ਸਕਦੇ ਹਾਂ ਆਪਾਂ ਅਤੇ ਦੁਪੱਟਾ ਇਹਦਾ ਵੀ ਬਹੁਤ ਜ਼ਿਆਦਾ ਪਿਆਰਾ ਹੈ ਇਹਦਾ ਦੁਪੱਟਾ ਬਹੁਤ ਜ਼ਿਆਦਾ ਪਿਆਰਾ ਹੈ ਅਤੇ ਇਹ ਵੀ ਬਹੁਤ ਸੋਫਟ ਹੈ ਜਿਵੇਂ ਇਹ ਪੂਰਾ ਕੋਟਨ ਹੈ ਜਿਵੇਂ ਆਟਾ ਕੋਟਨ ਵਾਲੇ ਦੁਪੱਟੇ ਲੈਂਦੇ ਹੁੰਦੇ ਹਾਂ ਵੀ ਉਸ ਤਰ੍ਹਾਂ ਦੇ ਇਹ ਦੁਪੱਟੇ ਹੈਗੇ ਅਤੇ ਬਟ ਇਹ ਕਾਫੀ ਮੁਲਾਇਮ ਹੈ ਅਤੇ ਉੱਥੇ ਵੀ ਸ਼ੋਪਿੰਗ ਕਰਦੇ ਹੋਏ ਕੋਈ ਮੈਂ ਵੀਡੀਓ ਨਹੀਂ ਬਣਾਈ ਕੱਪੜਿਆਂ ਦੀ ਵਰਾਇਟੀ ਤਾਂ ਵੈਸੇ ਬਹੁਤ ਜ਼ਿਆਦਾ ਸੀਗੀ ਅਤੇ ਪਰ ਜਦੋਂ ਫ੍ਰੀ ਟਾਈਮ ਹੋਇਆ ਉਦੋਂ ਆਪਾਂ ਇਸ ਕਰਕੇ ਮਤਲਬ ਮੈਨੂੰ ਸਟਾਰਟਿੰਗ ਤੋਂ ਹੀ ਪਿਕਸ ਫੋਟੋ ਵਗੈਰਾ ਉਹ ਮਤਲਬ ਖਿੱਚਣ ਦਾ ਬਹੁਤ ਜ਼ਿਆਦਾ ਸ਼ੌਕ ਸੀ ਅਤੇ ਤਾਂ ਹੀ ਉਹ ਮੈਂ ਥੋੜ੍ਹਾ ਮੇਰਾ ਯੂਟਿਊਬ ਕਰਨੀ ਵੀ ਮੇਰਾ ਇੰਟਰਸਟ ਵੀ ਵੱਧ ਗਿਆ ਕਿਉਂਕਿ ਮੈਂ ਛੋਟੀ ਛੋਟੀ ਵੀਡੀਓਜ਼ ਕੈਪਚਰ ਕਰਦੀ ਰਹਿੰਦੀ ਹਾਂ ਖੁਸ਼ਮੀਤ ਕੁਛ ਕਰ ਰਿਹਾ ਜਾਂ ਕਿਵੇਂ ਅਤੇ ਮੈਨੂੰ ਪਹਿਲਾਂ ਤੋਂ ਹੀ ਆਦਤ ਹੈਗੀ ਜਦੋਂ ਦਾ ਮੇਰੇ ਕੋਲ ਟੱਚ ਸਕਰੀਨ ਫੋਨ ਹੈਗਾ ਗਾ ਚਲੋ ਹੋਰ ਫਰੈਂਡਸ ਗੱਲਾਂ ਇਸ 'ਚ ਮੈਂ ਸ਼ੋਪਿੰਗ ਹੀ ਸ਼ੇਅਰ ਕਰੂੰਗੀ ਅਤੇ ਅੱਗੇ ਆਪਾਂ ਹੋਰ ਗੱਲਾਂ ਬਾਤਾਂ ਕਰ ਲਾਂਗੇ ਕਿਉਂਕਿ 4-5 ਮਹੀਨੇ ਤੁਸੀਂ ਮਤਲਬ ਇਸ ਸਾਲ ਮੰਨ ਲਓ ਤੁਸੀਂ ਮੈਂ ਹਜੇ ਤੱਕ ਕੋਈ ਰੈਗੂਲਰ ਵੀਡੀਓ ਬਣਾਈ ਨਹੀਂ ਹੈਗੀ ਗੀ ਅਤੇ ਬਹੁਤ ਗੱਲਾਂ ਹੋ ਗਈਆਂ ਮੇਰੇ ਕੋਲ ਪਹਿਲਾਂ ਮੇਰੇ ਕੋਲ ਖਤਮ ਹੋ ਗਈਆਂ ਜਿੱਦਾਂ ਮੈਂ ਵੀ ਹਟ ਗਈ ਸੀਗੀ ਵੀਡੀਓ ਬਣਾਉਣਾ ਅਤੇ ਬਾਕੀ ਸਾਰੇ ਹੋਰ ਸਾਰੇ ਘਰ ਪਰਿਵਾਰ ਠੀਕ ਹੈ ਅਤੇ ਬਸ ਮੈਂ ਇੰਨੀ ਕੁ ਸ਼ੋਪਿੰਗ ਕਰੀ ਹੈਗੀ ਹੈ ਅਤੇ ਹੁਣ ਆਪਾਂ
ਫੇਰ ਕਰਾਂਗੀ ਜਦੋਂ ਆਪਾਂ ਨੂੰ ਫੇਰ ਟਾਈਮ ਮਿਲਿਆ ਤਾਂ ਮੈਂ ਜ਼ਰੂਰ ਸ਼ੇਅਰ ਕਰੂੰਗੀ। ਅਤੇ ਚਲੋ ਜੀ ਮਿਲਦੇ ਆਪਾਂ ਨੈਕਸਟ ਵਲੋਗ 'ਚ, ਉਦੋਂ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਅਤੇ ਥੈਂਕ ਯੂ ਸੋ ਮੱਚ ਜਿਹੜੇ ਇੰਨਾ ਜ਼ਿਆਦਾ ਪਿਆਰ ਦਿੰਦੇ ਆ ਨਾ, ਮਤਲਬ ਇੱਕ ਅੰਡਰਸਟੈਂਡਿੰਗ ਜੀ ਬਣ ਜਾਂਦੀ ਹੈ। ਜਿਹੜੇ ਵਿਊਰਸ ਆਪਾਂ ਨੂੰ ਰੈਗੂਲਰ ਦੇਖਦੇ ਆ ਨਾ, ਉਹ ਆਪਾਂ ਨੂੰ ਰਿਲੇਟ ਕਰ ਪਾਉਂਦੇ ਆ ਵੀ ਹਾਂ ਆਪਣੇ ਨਾਲ ਵੀ ਐਂ ਹੋ ਰਿਹਾ ਜਾਂ ਕਿਵੇਂ, ਮਤਲਬ ਉਹ ਗੱਲ ਸਮਝ ਲੈਂਦੇ ਆ। ਬਟ ਕਈ ਨਹੀਂ ਸਮਝਦੇ ਹੁੰਦੇ ਹੈ ਨਾ, ਉਹਨਾਂ ਨੇ ਇੱਕ ਵੀਡੀਓ ਦੇਖੀ ਉਹਦੇ ਅਕੋਰਡਿੰਗ ਹੀ ਕਮੈਂਟ ਕਰ ਦੇਣਾ ਹੁੰਦਾ। ਪਰ ਵੀ ਹਜੇ ਤੱਕ ਮੇਰੇ ਸਾਰੇ ਵਿਊਰਸ ਬਹੁਤ ਵਧੀਆ ਹੈਗੇ ਆ, ਅਤੇ ਮੈਂ ਵੀਡੀਓ ਨਹੀਂ ਪਾਉਂਦੀ ਸੀ ਫਿਰ ਵੀ ਉਹਨਾਂ ਨੂੰ ਆਇਆ ਹੁੰਦਾ ਸੀ ਜੇ ਉਹ ਮਿਸ ਕਰਦੇ ਆ ਹੈ ਨਾ ਵੀ ਤੁਹਾਨੂੰ ਅਸੀਂ ਦੇਖਣਾ ਚਾਹੁੰਦੇ ਹੈਗੇ, ਤਾਂ ਬਹੁਤ ਵਧੀਆ ਲੱਗਦਾ ਗਾ। ਬਟ ਮੇਰਾ ਮਨ ਤਾਂ ਸੀਗਾ ਜਿਵੇਂ ਹੁਣ ਮੈਂ ਤੁਹਾਨੂੰ ਦੱਸਿਆ ਵੀ ਮੇਰੇ ਮਾਮਾ ਜੀ ਅਤੇ ਨਾਨੀ ਜੀ ਕਰਕੇ ਵੀ ਮੈਂ ਨਾਨੀ ਜੀ ਕਰਕੇ ਮੇਰਾ ਮਨ ਬਿਲਕੁਲ ਟੁੱਟ ਗਿਆ ਸੀ, ਪਰ ਜਦੋਂ ਮਾਮਾ ਜੀ ਦਾ ਵੀ ਹੋਇਆ ਨਾ ਉਦੋਂ ਮੈਨੂੰ ਐਂ ਹੋ ਗਿਆ ਵੀ ਹੈ ਨਾ ਬੰਦੇ ਦਾ ਕੋਈ ਭਰੋਸਾ ਨਹੀਂ ਹੈਗਾ, ਆਪਾਂ ਗੱਲ ਅਤੇ ਗੱਲ ਕੱਲ੍ਹ ਅਤੇ ਗੱਲ ਛੱਡ ਦਿੰਦੇ ਹਾਂ ਤਾਂ ਵੀ ਆਪਾਂ ਨੂੰ ਪਤਾ ਹੀ ਨਹੀਂ ਹੈਗਾ ਵੀ ਕੱਲ੍ਹ ਆਊਗਾ ਕਿ ਨਹੀਂ, ਹੈ ਨਾ। ਵੀ ਜੋ ਆਪਾਂ ਕਰਨਾ ਚਾਹੁੰਦੇ ਆਪਾਂ ਨੂੰ ਅੱਜ ਹੀ ਕਰ ਲੈਣਾ ਚਾਹੀਦਾ ਗਾ। ਅਤੇ ਜਿਵੇਂ ਮੈਂ ਨਾਨੀ ਜੀ ਦੇ ਐਕਸਪਾਇਰ ਹੋਣ ਤੋਂ ਬਾਅਦ ਮੈਂ ਬਿਲਕੁਲ ਲੋਇਜ ਹੋ ਗਈ ਸੀ, ਕੁਛ ਹੈ ਹੀ ਨਹੀਂ ਹੈ ਵੀ ਲਾਈਫ 'ਚ, ਹੈ ਨਾ, ਵੀ ਮਾਰੀ ਜਾਣਾ ਵੀ ਕੀ ਪੈਸੇ ਆਪਾਂ ਜੋੜ ਕੇ ਕਰਨਾ ਕਿਵੇਂ। ਬਟ ਨਹੀਂ, ਮਾਮਾ ਜੀ ਦੇ ਐਕਸਪਾਇਰ ਹੋਣ ਤੋਂ ਬਾਅਦ ਮੈਨੂੰ ਅਹਿਸਾਸ ਹੋਇਆ ਵੀ ਆਪਾਂ ਨੂੰ ਲਾਈਫ ਜਿਹੜੀ ਆਪਣੀ ਜੀ ਲੈਣੀ ਚਾਹੀਦੀ ਹੈ, ਮਤਲਬ ਟੈਨਸ਼ਨ 'ਚ ਬੈਠ ਕੇ ਜਾਂ ਹੈ ਨਾ ਵੀ ਆਪਾਂ ਕੋਈ ਕੰਮ ਛੱਡ ਦਿੰਦੇ ਹਾਂ ਉਹ ਟਾਈਮ ਆਊਗਾ ਤਾਂ ਆਪਾਂ ਫੇਰ ਕਰਾਂਗੇ, ਅਤੇ ਉਹ ਟਾਈਮ ਕਦੇ ਆਉਂਦਾ ਹੀ ਨਹੀਂ ਹੈਗਾ ਗਾ, ਹੈ ਨਾ। ਵੀ ਆਪਾਂ ਮਤਲਬ ਇੱਛਾਵਾਂ ਆਪਣੀਆਂ ਮਨ 'ਚ ਹੀ ਰਹਿ ਜਾਂਦੀਆਂ, ਅਤੇ ਮੈਂ ਸੋਚਿਆ ਵੀ ਮੈਂ ਕਿਉਂ ਨਾ ਬਣਾਵਾਂ ਵੀਡੀਓ, ਹੈ ਨਾ, ਜੇ ਮੇਰਾ ਮਨ ਹੈ। ਮੈਂ ਐਂ ਸੋਚ ਰਹੀ ਸੀ ਵੀ ਮੇਰਾ ਮਨ ਸੈੱਟ ਹੋਊਗਾ ਅਤੇ ਹੈ ਨਾ ਮੈਂ ਫਿਰ ਵੀਡੀਓ ਬਣਾਊਂਗੀ, ਬਟ ਮਤਲਬ ਆਪਾਂ ਨੂੰ ਕਰਨਾ ਪੈਣਾ ਹੈਗਾ ਮਨ ਸੈੱਟ, ਹੈ ਨਾ, ਵੀ ਫਿਰ ਹੀ ਆਪਾਂ ਵੀਡੀਓ ਬਣਾ ਸਕਾਂਗੇ। ਅਤੇ ਤਾਂ ਕਰਕੇ ਮੇਰਾ ਐਂ ਹੋ ਗਿਆ ਵੀ ਨਹੀਂ, ਆਪਾਂ ਨੂੰ ਕਰਨਾ ਚਾਹੀਦਾ ਕੱਲ੍ਹ, ਤਾਂ ਆਪਾਂ ਨੂੰ ਕੋਈ ਕੰਮ ਵੀ ਨਹੀਂ ਛੱਡਣਾ ਚਾਹੀਦਾ ਵੀ ਉਹ ਟਾਈਮ ਆਊਗਾ ਤਾਂ ਆਪਾਂ ਇਹ ਕੰਮ ਕਰਾਂਗੇ। ਆਪਾਂ ਨੂੰ ਕਰ ਲੈਣਾ ਚਾਹੀਦਾ ਗਾ ਆਪਣੀ ਫੈਮਿਲੀ ਨਾਲ, ਕਿਸੇ ਨਾਲ ਵੀ ਕੁਛ ਵੀ ਆਪਾਂ ਸ਼ੇਅਰ ਕਰਨਾ ਵੀ ਕਰ ਲੈਣਾ ਚਾਹੀਦਾ। ਅਤੇ ਯੂਟਿਊਬ ਵਾਲੇ ਫਰੈਂਡਸ ਜਿਹੜੇ ਸਬਸਕ੍ਰਾਈਬਰ ਉਹ ਮੇਰੀ ਫੈਮਿਲੀ ਹੈ, ਅਤੇ ਹੁਣ ਅੱਗੇ ਮੈਂ ਕੋਸ਼ਿਸ਼ ਕਰੂੰਗੀ ਰੈਗੂਲਰ ਵੀਡੀਓਜ਼ ਪਾ ਦਿਆ ਕਰਾਂ ਜਦੋਂ ਮੇਰਾ ਟਾਈਮ ਲੱਗੂਗਾ। ਅਤੇ ਚਲੋ ਜੀ, ਆਪਾਂ ਮਿਲਦੇ ਹਾਂ ਫਿਰ ਨੈਕਸਟ ਵਲੋਗ 'ਚ। ਉਮੀਦ ਹੈ ਤੁਹਾਨੂੰ ਇਹ ਵਾਲਾ ਛੋਟਾ ਜਿਹਾ ਵਲੋਗ, ਆਪ ਜੀ ਨੇ ਛੋਟਾ ਜਿਹਾ ਬਣਾਇਆ, ਤੁਹਾਨੂੰ ਵਧੀਆ ਲੱਗੂਗਾ। ਅਤੇ ਮਿਲਦੇ ਹਾਂ ਜੀ ਆਪਾਂ ਨੈਕਸਟ ਵਲੋਗ 'ਚ, ਉਦੋਂ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਟੇਕ ਕੇਅਰ, ਬਾਏ ਬਾਏ।